बाहर कड मैनेजर लवे मौला की जात असि खान साहब के बच्चे लख रुपया महीना फीस देने बिलकुल मेरे प्यो ने वाजे पंजाब जाके मैं होस्टल च भर्ती कराया इन्होंने कहा चार दिन पकावे गोश्त दाल खुआ खुआ के साथ मत मारती कट मार मेरी गल सुन तेन लवे मौला कट मैनेजर बाहर आए मरासियो बदुआ ही देते रहना बेड़ा करके जाए इज्जत बुलाया कर मैनेजर क्यों इज्जत ना बुलाया कर उन्हें मैं रिश्ता दिता है मुंडे वैसे तेरा ना की है खान है ना की तेरा मेरा ना हाँ। सलीम खान सलीम खान जिन्ना कि तू चिट्टा तेरा ना होना चाहिए बिल्लू मोरी बिल्लू मुंडे सोहनी पैंट शर्ट पा के कोट पा के ना इस्लामाबाद दफ्तर च मंगदे ने ओके एक्सक्यूज मी सर मैं मांगने वाला नहीं हूं एक सिपट की बोरी चाहिए बहन जवान है चार दीवारी के रोज कल कमीज ला के चौंक च फिर शादे बड़ी पार्टी बनाई कहना हूं हले तू अपनी भरजाई की नहीं देखी सारा उन ड्रामे जाए कलो जेबा करता इन्हें भाई की सलवार वाली जेब कटी उन्होंने जेब लवाई कपड़ा लवाया ही नहीं तड़प के हाथ बार कटिया मैं क्या की है कहना हजार वाले नोट की एडी टोपी नहीं होंगी केड़ी टोपी नहीं होंगी ना मुरादा कहता शोर पाया बड़ी कंच वाली पाई तेन भैन से यकीन नहीं तू मेरिया मावा भैन तक जाना मैं नहीं जाता क्यों वो आप आ जाए कंड मैनेजर नु बार मैनेजर नु कहना की है कहना की ओनु कहना सानू गोश्त हफ्ते च चार दिन पका के दवे अच्छा जी अजी दाल इन्नी नहीं खानी क्यों हाय साडी मरासी हाय मरासी घर जाके अपनी बुड्ढी नु कहदा की पकाया हुन्ने के आलू ते हांडी नु फुड्डा मार के कहंदा अक गया मैं जिंदगी तो रोज आलू रोज आलू रोज आलू चमड़े वड्डे मुंडे नु बुला जांदा इधर आ फड़ 20 रुपए दो आलू वालियां टिक्कियां लै के आलू वालियां टिक्कियां लै के एदा ब्याह होया इहदे नाल इन्हें सुहागरा ने बुढ़ी का घुट चुके उन्हें चरसा का सिगर लाया उन्होंने कहता जानू की हाल है वो क्यों कहती चूल्हे ला अपनी बुढ़ी को पंजी भी खीरे लिया के दिते क्यों कहती तुसी किते चले बात भी कर रहे तू समझ ना पिया कट मैनेजर नु बाहर जाओ उस औरत नु बाहर कट जड़ी इतने खलोती है रिसेप्शन दे ओए सफर कर रही है ले आ रही होनी है रस्ते रिसेप्शन वाली भी आ गई किथे जाने रिसेप्शन वाली ने रिसेप्शन वाली आई है मुसलमानों मारो भैन ताड़िया मेहरबानी दादा ताड़िया मार के रखो कुड़िया बड़िया सोनिया पिछे ने शराब ना निमको ही समझो अपनी मां प्यार करदा जरा खोल के ताड़ी वेरी गुड ए हो गए जरा जरा ए भी मां ना करदा भी खुल के मारे मावा भैणा ना के हर कोई प्यार करता है जेड़ा जी सकी भैण ना प्यार करता है मिखो कदा कोई भी नहीं नहीं मेरी भैण है नीलियां पीलियां कालियां किते ब्याह नहीं सी हुंदे ओ क्यों मोहल्ले ते किते ने फेरी वाला है दी मां ने चार भैणा दे के अठ प्यालियां लै लिया खान साहब बैठे ने अच्छा
अच्छा अच्छा बच्चा खूबसूरत हो रोड़े पाई रोड़ा वजह ते एक नहीं मान हुंदा किसे रोड़ा लैनी दिया अच्छा रोड़े दे मुंह वाले अगे सुना ते फिर मुंडे इधरों कागज के खाते लेके जहाज बना के उधर सुटते ने आंटी, क्या है ये? क्या नहीं आंटी? दस मिनट में तो आंटी नजर आ
छापड़ चढ़ा के तेरी चुम्मी लेंदी। पता है मेरी स्किन सेंसिटिव है।
ਸਾਡੀ ਡਿਮਾਂਡ ਪੂਰੀ ਕਰੋ ਗੱਲ ਗਾਣੀ ਨਹੀਂ ਗਾਣੀ ਅੰਨੀ ਮਾਂ ਦੇ ਬੱਚਿਆ ਸਾਰੀ ਜ਼ਿੰਦਗੀ ਤੇਰੀ ਮਾਂ ਦਰਬਾਰ ਤੋਂ ਦਾਲ ਲੈਣਾ ਖਾਂਦੀ ਰਹੀ ਖੋਚੀ ਦੇ ਬੱਚਿਆ ਅੱਜ ਦਾਲ ਬੁਰੀ ਲੱਗ ਰਹੀ ਹਾਂ ਬੁਰੀ ਲੱਗ ਰਹੀ ਹੈ ਸਾਰੀ ਜ਼ਿੰਦਗੀ ਤੇਰੀ ਮਾਂ ਨੇ ਦਾਲ ਮੰਗੀ ਵਾ ਭਾਈ ਤੇ ਥੋੜੀ ਦਾਲ ਚ ਪਾ ਚਾ ਤੇ ਥੋੜੀ ਹੋਰ ਪਾ ਤਾ ਮੇਰੇ ਚਿੱਟੂ ਭੁੱਕਾ ਹੈ ਆ ਚਿੱਟੂ ਛਿੱਟੂ ਛੱਡ ਡਿਮਾਂਡ ਪੂਰੀ ਕਰ ਨਹੀਂ ਗਾਣੀ ਨਹੀਂ ਗਾਣੀ ਓਕੇ ਬੇਟੇ ਦਾਲ ਤੁਸੀਂ ਨਹੀਂ ਖਾ ਨਹੀਂ ਗਾਣੀ ਗੋਲ ਭਾਈ ਆਵੇ ਤੈਨੂੰ ਕਿਸੇ ਦੀ ਆਈ ਬੀਅਰ ਬੱਚੇ ਦਾ ਖਾਤਾ ਚੈੱਕ ਕਰਨਾ ਤੋਂ बोरी सौन जुगत नहीं बेटे रेस्ट मेरी फरियाद सुन ला किसी सड़क चूसन वाली औरत बचे इंजॉयमेंट मेरी गल सुन पुलिस कि सलाह पाया बहुत बेटे हड़ताल कर खुशी मरगन बदल दिया बच्चा की करिए अच्छा दाल नहीं खानी तेरा पिंड शिमर दिया माची अन्नी मां दे बच्चे रेसलर टाइप बच्चा जमया किसी ने लख रुपया फीस देनी उस वक्त तीन दिन छोटा गोश्त पकेगा दो दिन सब्जी दाल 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 मैं तो लगता मैं इंसान का बच्चा नहीं किसी दाल का बच्चा इंसान का बच्चा है भी नहीं कि तेरा कद तेरे प्यो का ना चौधरी सराफा ਮੈਂ ਕਿਹਾ ਮੈਂ ਨਹੀਂ ਦੱਸਾਂ ਤਿੰਨ ਮਹੀਨੇ ਦੀ ਫੀਸ ਨਹੀਂ ਆਈ ਕਾਲੇ ਸ਼ਾਹ ਕਾਕੂ ਦੀ ਮਾਸ਼ਾਅੱਲਾ ਤਿੰਨ ਮਹੀਨੇ ਦੀ ਫੀਸ ਲਈ ਬਜਾ ਮਕਾਨ ਪੜ ਰਿਹਾ ਤੁਹਾਡਾ ਫੀਸ ਨਹੀਂ ਦੇ ਬਸ ਨਹੀਂ ਦੇਣੀ ਹੈ ਨਹੀਂ ਦੇਣੀ ਨਹੀਂ ਲੈਣੀ ਬੱਚਾ ਮੈਂ ਤੁਹਾਡਾ ਹੋਸਟਲ ਬੰਦ ਕਰਾ ਦੇਵਾਂਗਾ ਬੇਟਾ ਤੇਰੇ ਕੋ ਚਾਬੀਆਂ ਨੇ ਤੁਹਾਨੂੰ ਪਤਾ ਮੈਂ ਕਿਹਦਾ ਪੁੱਤਰ ਆ ਕਿਹਦਾ ਜੀ ਲਾਕੇ ਦੇ ਅਸਰ ਚੋਦਾ ਪੁੱਤਰ ਆ ਮੈਂ ਜਿਹੜੇ ਏ ਬੱਚਾ ਜੀ ਲਾਕੇ ਦੇ ਅਸਰ ਚੋਦਾ ਬੈਠਾ ਹਾਂਜੀ ਉਹ ਕਹਿੰਦਾ ਜੀ ਮੈਂ ਹੋਸਟਲ ਬੰਦ ਕਰਾਈਏ ਨਹੀਂ ਇਹ ਕਾਰੋਬਾਰ ਘਰ ਨਹੀਂ ਨਹੀਂ ਬੰਦ ਨਹੀਂ ਹੋਣ ਦੇਾਂਗੇ ਤੁਸੀਂ ਇਸ ਤਰ੍ਹਾਂ ਕਰੋ ਜੀ ਜਿਹੜਾ ਚਿਕਨ ਬੰਦਾ ਹੈ ਨਾ ਕਿਹੜਾ ਬੰਦਾ ਜੀ ਵਾਸਤੇ ਅੱਛਾ ਉਹਦੇ ਚ ਅੱਤੀ ਚੋਤੀ ਬੋਟੀ ਕਰ ਦੇਣਾ ਹਾਂ ਤੇ ਚ ਰੱਖ ਕੇ ਇੰਨਾ ਕੋਈ ਸ਼ੋਰਬਾ ਪਾ ਕੇ ਵੀ ਚਾਹ ਤੇਰੀ ਭੈਣ ਕਹਿੰਦਾ ਤੂੰ ਮੈਨੂੰ ਕਿੱਥੇ ਅੱਡਾ ਲਗਾ ਵੇਖ ਲਿਆ ਮੇਰੇ ਚਿਕਨ ਦਾ ਸਾਲੀ ਹਰ ਬੰਦੇ ਨੂੰ ਪਲੇਟ ਦੀ ਜੀ ਬੇਟੇ ਬਾਸੂ ਤੁਹਾਨੂੰ ਇੱਕ ਪਲੇਟ ਚਿਕਨ ਹੈ ਅੱਛਾ ਆ ਤੋਵਾਰ ਕੇ ਥੋੜਾ ਨਿਓ ਮੇਰੇ ਪੁੱਤ ਹਾਂਜੀ ਲੈ ਥੋੜਾ ਜਿਹਾ ਹੋਰ ਵੀ ਜ਼ਿੰਦਗੀ ਬਣ ਜੇ ਲੱਖ ਲੱਖ ਤੇਰੇ ਤੇ ਗਲਤੀਆਂ ਬੱਚੀਆਂ ਬੇ ਮੌਸਮੀ ਔਰਤ ਦਾ ਬੱਚਾ ਬੇਟੇ ਇੱਕ ਪਲੇਟ ਚਿਕਨ ਮਿਲੇਗਾ ਤੁਸੀਂ ਖਾ ਬੜੀ ਮਾਰੀ ਉੱਥੇ ਹੈ ਓਕੇ ਸਟ੍ਰਾਈਕ ਨਹੀਂ ਚੱਲੇਗੀ ਪੱਕੀ ਗੱਲ ਹੈ ਨਾ ਪੱਕੀ ਬੇਟੇ ਮੁਕਰੋਗੇ ਤੇ ਨਹੀਂ ਬੇਟੇ ਨਰਾਨੀ ਜਿਹੜੇ ਨਾ ਮੁਕਰਾਂ ਕਾ ਛੱਡ ਦੇ ਠੀਕ ਹੋ ਗਿਆ ਓਕੇ ਓਕੇ
तेरा रोज करता मैं मर जाऊ मेरे हाथ का फोन लापे नहीं मार के बच्ची बैठ की कर रहे हो तुसी की कह रहे हो तेरे सामने कह रहे मेरी गल सुन की मेरा दिल कर रहा है मैं बहुत ज्यादा रोवा खुदा दी कसम है पता नहीं की खांदियां ने उनका लवा वाल बंदा जे बड़ गंदा है करके पता नहीं आखड़े ये की तेरा अधिकार हो गया की ये की बकवास कर रहे हो तुसी बदतमीजी कर रहे हो इतना सामान मेरे को होवे इत रख के पान ना है तुसी मेरे ना कर रहे हो बदतमीजी जी बल्कि एक टोटा वेख के तुसी क्या कितों आया कोई नहीं कोशिश है रात फोन करके कह दी मेरे कमरे लाइट नहीं आ रही मेन कल डर लग रहा मैं आके सुता मैं गल मोड़ी तक मैं दाल खाना बिल्कुल पसंद नहीं करेंगी मेरा पेट खराब हो चुके है लग रहा हां ताड़ी चाल कोई लग रहा ए भाई की काम भाई दिए छिला भी टीटी अंदर बच्ची का खाता चेक करूंगा देखा खाता लो जी आप एक सेकंड लो जी हूं ते दा खूब खाता ही होया पे आज वो तो बड़ी देर दा होया मंदियां नहीं ये की बकवास कर रहे हो कौन है मैं एक बाप का अफसर की बेटी जड़ते रे जड़ते रे यस ओके मैं ताडे होस्टल का ट्रांसफार्म उतार दंगी काली चरण जब मैं राम ने गल कर रहे फिर राम ने क्यों नहीं कर ए भाई बियर हां बच्ची कह रही थी मैं बाप का अफसर की बेटी है अच्छा ताडा ट्रांसफार्म उतरवा देंगे जेने के होस्टल ते नेरा आए की मजे आ गए सलवार मैनेजर साहब जी बकायदा फिटिंग नहीं सर सुबह जी बड़ी तलब होनी किसने किया अच्छा गल सुनो जी मेरी बात सुनिए आपको एक प्लेट बटर मिलेगा मैं कुछ कहना चाह रही हूं आपसे जी बोलिए आपका कलर उतर रहा है कर लेना माला चाटा काला कर लेना तुसी पक्का प्रॉमिस कर रहे हो जी प्रॉमिस कि मटन आएगा मटन आएगा अगर ना आया तो सर डेली आएगा ना आया डेली मतलब ना आया तो मैं आप आवांगा कोई शर्म नहीं ਪਤਨ ਮਗਾ ਕੇ ਦਿਆਂ ਮੈਂ ਤੁਹਾਡੇ ਵਾਦੇ ਤੇ ਜਾ ਰਹੀ ਹਾਂ ਓਕੇ ਤੁਹਾਡੇ ਪ੍ਰੋਮਿਸ ਤੇ ਜਾ ਰਹੀ ਹਾਂ ਅਗਰ ਤੁਸੀਂ ਮੇਰੇ ਨਾਲ ਝੂਠ ਬੋਲਿਆ ਤੇ 100% ਡਨ ਸਰ ਮੈਂ ਹਾਂ ਅੱਛਾ ਜਾਤੇ ਖੁਦਾ ਮੇਰੀ ਅੱਖਾਂ ਚੱਖਾ ਪਾਓ ਹਾਏ ਜੇ ਤੂੰ ਮਿਲ ਜਾਵੇਂ ਮੈਨੂੰ ਛਿਲਾ ਪਾ ਦਿਆਂ ਮੈਂ ਤੈਨੂੰ Never mind. Actually, अचानक से suddenly. अचानक से नहीं मैं कह रही हूँ मेरे से तमीज से बात किया करो. हाय दिल विच रह के भी दूर दूर रहते हो करिए प्यार अगो कुत्ते वांगू पेंदी
चूंड परवाना
झुंड बनवाना जी इतने झुंड बनवाना आयो इतने तुम की कम या तो मियां वाली जमता है या भाई वाली जी नो प्रॉब्लम गाइस जी मैं बैठा सा थाने जी अचानक आया मेनू फोन अच्छा मैं सोचिया फोन किंदा फिर मैं चुक लिया फिर मैं सोचिया कि गल करनी पूरी चाहिए क्योंकि गल सुन तो बगैर जे मैं फोन रख ते बहुत बुरी गल टाइम लग जाना तुसी गल करी जाओ मैं थुकी जाना मैं बैठा सा थाने अचानक मैनू फोन आया कि किंदा है ओ मैं करी जा रहा सा तू भी जेड़ा नाल करी जा रहा सा जब तक क्लैप नहीं होनी मैं जा रही हूं छड़ी तेरी जात ते बड़ी गल है जवान जी आज तो थुक भी पल्ले भी दे रहे हैं ये है शहजादे आज ही पल्ले दे रहे हैं सारी जिंदगी तेनू थले दिता शबीर शबीर बंदा जब तक वाकई मुलवस इल्जाम साबित नहीं होता मुलजिम है जो इल्जाम साबित हो जाएगा फिर मुजरिम मतलब चले जाओ मेरे इतने काला बीता मैं तेरी भैन कढ़ लेनी ਲੰਗਰ ਸਿਲੰਡਰ ਬੁੱਢਾ
मार रहे पूरी डिटेल दे मैं सुबह सुबह उठिया इस करके मैं छत गया तब मैं होस्टल की छत थी कुड़ियों की अभी मुंडिया की एक छत वो भी चढ़िया एक छत इसे भी जाना होता है सुबह सुबह जाकर मैं एक्सरसाइज शुरू की थी। मैं की देखिए कि सामने कुड़ी खिलोती गल मुठू तो सुना नहीं मैं मुठू तो सुना पहले तू सुनाई है मुठू तू सुना ना मुठू तो पहले गल भी तू चुप कर सुन रहे मैं भी नाल ही सुना तू चुप कर साहब जी मैं सुबह सुबह उठिया उठ के मैं छत गया गया उत्थे कुड़ियां भी खलोतियां सी खलोतियां इधर मैं अपनी एक्सरसाइज शुरू करती ठीक है मैं एक्सरसाइज कर ही रहा सा कि अचानक कुड़ी गल मुड्डू तो सुना मुड्डू तो साहब जी मुड्डू तो सुना रहे मुड्डू तो सुना ना देखो मैं तुम मुड्डू तो कह रहे जो अब खुली आज तेरी कॉल गई मैं छत गया छत चढ़ गया उत्थे कुड़ियां भी खलोतियां सी इधर मैं खलो के एक्सरसाइज शुरू करती हां ऐ मेरी कुड़ी आ ते गल मुड्डू तू क्यों नहीं सुना रहा बच्चा किन्ने महीने च पैदा होंगे नौ महीने ग्यारह महीने च हो क्यों दो महीने दाई नहीं खेलता रहा मैं मुड्डू तो आना है मैं इंज नहीं आना मैनू फड़ ला मुड्डू तो गल सुनाओ ठीक है ठीक मुड्डू तो गल पूरी करनी है बाजी तो राजा मैं मुड्डू शुरू हो जाना ही हो जा नहीं मतलब के हो जाओ अफसर है मैं तेरा गल मुड्डू तो सुना साहब जी गल ऐसा है खोती दे बच्चे तेरी मैं धोन दिया सारा कुछ लांती दे पुत्रा दे बच्चे तेरी मैं धोन दे कोठे ते नचण ली मां दे बच्चे तेरी वजह ना होंगे मैंने उन गाल ना कटी टके टके तो नचने वाली औरत है बच्चे मैं कहना तमीज कर कुत्ती नसल ते आ तू भी तमीज करो उधर की देखना सारे मेरे अल क्यों नहीं देख रहा हां भैन कटी मैं तेरी उधर की हूं मैं जानना तेनू साले ते तेनू अच्छा बड़ी लड़ाई में चुप शबीर हाँ जी अकॉर्डिंग टू माई नॉलेज ये कहीं मेरी तो माँ बहन एक नहीं कर रही तो सिर्फ महसूस ना करो चकल ने बढ़ा तू चाहते इस लड़ाई में चौबीस घंटे और जा करे मुंह बंद ना कर सारे मेरे ए तेरी मां दा अंडर पास मैं दंद कर दिया ना तेरे सारे रंग बैठ तेरा सालिया कि सड़िया होना सड़िया मेरा ही है नहीं गया मैं चौथी भरना है यार खुरन बुलाया खुरन साहब उठ चलो आ गए आ गए कुड़ियों के कमरे च बढ़ के अब घर के बच्चे एक मिनट रफी चड्डा साहब ओए कौन इधर आ बड़ा तेरा गणपत चौड़े जेटा मुंह इधर आओ मेरी गल क्यों नहीं समझ रहे वाह उमेश पुरी साहब मेरी उठ चलो मैं कह रहा हूं तुझे लंबे पा अच्छा तेरी मां बैठ लगा
ਹੁਣੀ ਇਨਬਾਕਸ ਭਰਨ ਲੱਗਾ ਸੀ। ਅੱਛਾ ਲੰਮੇ ਪੈ ਰਿਹਾ ਤੇ ਤੂੰ ਤਾਂ ਲੋਹੇ ਲਈ ਨਹੀਂ ਰਿਹਾ ਨਹੀਂ ਅਸੀਂ ਤਾਂ ਸ਼ੁਰੂ ਤੋਂ ਗਿੱਜੇ ਆ ਤੁਸੀਂ ਅੱਜ ਵੇਖੇ ਆ ਲੰਮੇ ਹੀ ਨਹੀਂ ਪੈਣਾ ਜੀ ਗਿੱਜੇ ਕੀ ਹੈ ਅੰਡਰਸਟੈਂਡਿੰਗਸ ਲੈ ਲੰਮਾ ਹੀ ਨਹੀਂ ਪੈਣਾ ਹੁੰਦਾ ਐ ਹੁੰਦਾ ਮੇਰਾ ਬੇਟਾ ਇੰਜ ਪੈਂਦਾ ਹੀ ਲੰਮੇ ਓਏ ਮੈਂ ਦੱਸ ਰਿਹਾ ਉਹਨੂੰ ਤੂੰ ਕਿਤੇ ਕਮੈਂਟਸ ਤਾਂ ਨਹੀਂ ਲੈਂਦੀ ਅਗਲੇ ਅਫਸਰ ਨੂੰ ਰਗੜਨ ਤੁਰੇ ਨੇ ਇਹ ਬੜਾ ਪਹਿਲੀ ਦਫਾ ਲੰਮੇ ਆ ਜਾਣਾ ਆਪਣਾ ਚੁੰਡ ਬਣਵਾਣਾ ਸਾਹਿਬ ਹਾਂ ਫਟਾਫਟ ਲੰਮੇ ਦਾ ਪੈਜਾ ਕਰੋ ਪਹਿਲੇ ਪੈਸੇ ਮੁਕਾ ਲਿਆ ਕਰੋ ਪਰ ਆ ਉਹ ਤੂੰ ਉੱਥੇ ਕਿਉਂ ਕਰ ਗੱਲ ਅੰਦਰ ਅੱਜ ਮੁੱਛ ਠੀਕ ਨੇ ਉਹ ਠੀਕ ਆ ਜਾ ਜਾ ਚੁੱਪ ਰਿਆ ਕਰ ਬੜੀਆ ਲੱਗਾ ਛੋਰੀਆਂ ਸਤੋ ਜਣੀਆਂ ਹਾਂ ਡਾਟੋ बाउंसर मारना समझो तू मैं नहीं हूं मेरी जान तू है मरना भी है पीछे तू ही है गल है जे दो जर्मन शेफर्ड बैठे ओ ठहर जर्मन शेफर्ड तू चुप कर जा चुप कर जो तो कह दिया गुल कर रिया मान ले जा चुप कर इन्होंने सर बहुत बुरा होया साडे नाल मैं तू सीधा सोवा क्या दसो मैं तुहानू दसनी आ ए होस्टल दी छत है अच्छा ठीक है एनी वड्डी छत है मेनू ते ए हैरानगी है टप के आए किवें हाउ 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 इज इट पॉसिबल हां मैं तुहानू दसनी आ ए वड्डी छत है होस्टल दी ए छत टप के ਥੱਲੇ ਆਏ ਨੇ ਹਾਂ ਇੰਜ ਸੀੜੀਆਂ ਨੇ ਇਹ ਇੰਜ ਉੱਤਰ ਕੇ ਤੇ ਇੰਜ ਨਾਲ ਹੀ ਸਾਡਾ ਕਮਰਾ ਹੈ ਤੇ ਕਿੱਥੇ ਟੁਰ ਗਿਆ ਇਜ਼ੀ ਦੁਬਾਰਾ ਵਾਕੇ ਦੱਸ ਬੀਬੀ ਮੈਂ ਤੁਹਾਨੂੰ ਦੁਬਾਰਾ ਦੱਸਨੀ ਆ ਤੁਸੀਂ ਹੋਰ ਕਿਸੇ ਦੀ ਨਹੀਂ ਸੁਣਨੀ ਮੈਂ ਕਿਸੇ ਦੀ ਸੁਣਨੀ ਨਹੀਂ ਹਾਂ ਇਹ ਹੋਸਟਲ ਦੀ ਛੱਤ ਹੈ ਇਹ ਜਿਹੜੀਆਂ ਥੱਲੇ ਉਤਰਨੀਆਂ ਨੇ ਪਹਿਲੇ ਮੈਂ ਤੁਹਾਨੂੰ ਕਨਫਰਮ ਕਰ ਲਿਆ ਮੈਂ ਕਨਫਰਮ ਆ ਹਾਂ ਇਹ ਅਦਰ ਤੁਹਾਨੂੰ ਟਾਈਮ ਲੱਗ ਜਾਣਾ ਮੈਂ ਤੁਹਾਨੂੰ ਵੀਡੀਓ ਬਣਾਉਣਾ ਜਾ ਕੇ ਪਿੱਛੇ ਕਰੋ ਯਾਰ ਕੋਈ ਵੀਡੀਓ ਨਹੀਂ ਹੈ ਐ ਨਹੀਂ ਨਹੀਂ ਇੱਥੇ ਕੁੜੀਆਂ ਦੇ ਕਮਰੇ ਐ ਕੁੜੀਆਂ ਦਾ ਕਮਰਾ ਇੱਧਰ ਮੁੰਡਿਆਂ ਦੇ ਕਮਰੇ ਐ ਮੁੰਡਿਆਂ ਦਾ ਇਹ ਹੋਸਟਲ ਦੀ ਛੱਤ ਹੈ ਹਾਂ ਹੋਸਟਲ ਦੀ ਛੱਤ ਜਦੋਂ ਥੱਲੇ ਉਤਰੀ ਹੈ ਪੌੜੀਆਂ ਨੇ ਠੀਕ ਹੈ ਪੌੜੀਆਂ ਥੱਲੇ ਉਤਰ ਕੇ ਨਾਲ ਹੀ ਸਾਡਾ ਕਮਰਾ ਹੈ ਬਹੁਤ ਵੱਡਾ ਕਮਰਾ ਹੈ ਓਏ ਹੋਏ ਓਏ ਇਹਨੂੰ ਹਲਾਉਂਦੇ ਰਹੋ ਕਿਤੇ ਕੋਮੈਂਟ ਨਾ ਚਲਾ ਜਾਏ ਇਹ ਗੱਲ ਮੈਨੂੰ ਤੂੰ ਸ਼ੁਰੂ ਤੋਂ ਦੱਸ ਨਹੀਂ ਰਹੀ ਸੀ ਮੈਂ ਤੁਹਾਨੂੰ ਸਹੀ ਦੱਸ ਰਹੀ ਹਾਂ ਹੋਸਟਲ ਦੀ ਛੱਤ ਹੈ ਛੱਤ ਹੋ ਗਈ ਹਾਂ ਹੋਸਟਲ ਤੂੰ ਮੈਨੂੰ ਲੱਤ ਕੋ ਮਾਰ ਉਹ ਮੈਂ ਤਾਂ ਕਮਰਾ ਵੱਡਾ ਗਵਾਸ ਨਾ ਆਣਾ ਜਾਣਾ ਇਹ ਕੀ ਕਹਿ ਰਹੇ ਅੱਛਾ ਕਮਰੇ 'ਚ ਜਾਓਗੇ ਨਾ ਤੇ ਮੇਰਾ ਪਰਸ ਫੜੀ ਲਿਆ ਡਰਾਮੇ ਚ ਨਹੀਂ ਹੈਗਾ
ਮੈਂ ਲੈਣਾ ਯਾਦ ਕੀਤੀਆਂ ਸਭ ਤੇ ਰੰਗੀ ਲੈ ਲੈ ਤੇ ਲੈਣਾ ਤੇ ਬਹੁਤ ਇਹ ਇਹ ਛੱਤ ਟੱਪ ਕੇ ਸਾਡੇ ਕਮਰੇ ਵਿੱਚ ਆ ਗਏ ਨੇ ਬੇਬੀ ਬੇਬੀ ਗਰਲ ਜੀ ਉਹ ਕੁਝ ਨਹੀਂ ਹੁੰਦਾ ਕੀ ਹੋਇਆ ਇਹ ਮੁੜ ਜਾ ਸਮਝੇ ਵੀ ਤੂੰ ਹੀ ਹੈ ਗੱਲ ਆ ਇਹਨੂੰ ਕਹੀ ਜਾਣਾ ਤੇਰੀ ਪੁੱਪੀ ਦੀ ਮੰਗੀ ਤੋਂ ਖੜੇ ਗਏ ਨੇ ਯਾਰ ਮੇਰਾ ਮਖੌਲ ਹੁੰਦਾ ਮਖੌਲ ਹੁੰਦਾ ਤੂੰ ਚੁੱਪ ਓਏ ਓਏ ਤੂੰ ਵਿੱਚ ਬੋਲੇ ਕਿਉਂ परेशान ਅੱਡੀ ਮਿਹਨਤ ਕੀਤੀ ਅੱਡੀ ਵੱਡੀ ਛੱਤ ਟੱਪ ਕੇ ਥੱਲੇ ਆਏ ਕਮਰੇ ਦੇ ਵਿੱਚ ਅਸੀਂ ਦੋਵੇਂ ਸਹੇਲੀਆਂ ਇੱਕ ਕਮਰੇ 'ਚ ਸੁੱਤੀਆਂ ਤੇ ਇਹਨਾਂ ਕੋਲੋਂ ਜ਼ਿਆਦੀ ਨਹੀਂ ਹੋਈ ਡਰ ਫਿੜੇ ਨੂੰ ਲੱਖ ਦੀ ਲਾਣ ਤੇ ਤੁਹਾਡੇ ਭਾਈਆਂ ਤੇ ਸਾਡੀਆਂ ਤੁਸੀਂ ਸੁੱਤੀਆਂ ਸੋ ਹਾਂ ਇਹਨੂੰ ਕਿਸੇ ਨੇ ਦੱਸਿਆ ਨਹੀਂ ਮੈਂ ਲੋਰੀਆਂ ਵਾਂ ਤੇ ਲੋਰੀਆਂ ਤੇ ਕਿਹਾ ਹੁਣ ਦੋ ਲੈਗ ਪੀਸ ਤੇ ਉਹ ਤਵੇ ਛੱਡ ਉਹਦੇ ਪਿਓ ਦੀ ਫਰਕ ਹੋਵੇ ਐਡੀ ਚੌਮ ਜਿਹਨੇ ਮਾਇਨੀਸ ਖਾਦੀ ਨਾਲ ਰਾਤੀ ਆ ਕੀ ਕਹਿ ਰਹੇ ਆ सारे सानू कड्डी जा रहे ने तू चुप कर जा अच्छा यार दिमाग खा बोल तू चुप रह कर ये सिर्फ मेरे वास्ते भर्ती हो इन बार के तो यार तुसी कौन हो तू शारा परेरा मैं पुलिस वाला चत्तड़ चत्तड़ जेड़ा वाक्य इथे होया हां जी और इधर की है की मुझे लगदा मैं हॉस्टल ही चला रहे हूं मैं जगह देना ਇੱਥੇ ਉਹਨਾਂ ਨੇ ਮੈਨੂੰ ਦੱਸਿਆ ਬੀਬੀ ਨੇ ਕਿ ਇਹਨਾਂ ਦੋਵਾਂ ਜਣਿਆਂ ਨੇ ਜਿਹੜੀ ਵੀ ਚਲਾਕੀ ਕੀਤੀ ਆ ਇਹ ਜਿਹੜਾ ਵਾਕਿਆ ਹੈ ਇਹ ਮੈਨੂੰ ਜ਼ਰਾ ਤੁਸੀਂ ਡਿਟੇਲ ਨਾਲ ਦਿਓ ਔਰ ਮੇਰੀ ਅੱਖੋਂ ਮੇ ਦੇਖ ਕਰ ਅਸੀਂ ਦੁਬਾਰਾ ਆਨੇ ਤੁਸੀਂ ਦੇਖ ਹੀ ਲਓ ਓਏ ਅੱਛਾ ਨਹੀਂ ਬੋਲਦਾ ਏ ਯਾਰ ਤੂੰ ਚੁੱਪ ਕਿਉਂ ਨਹੀਂ ਕਰ ਰਿਹਾ ਤੂੰ ਮੂੰਹ ਇਹਦੇ ਦੀ ਰੱਖ ਦੱਸ ਵੇ ਦੇਖਿਆ ਕਿਨੇ ਬਦਤਮੀਜ਼ ਨੇ ਇਹ ਇੰਜ ਦਾ ਹੀ ਨੇ ਸਾ ਪਰੀ ਪੂਰਾ ਵਾਕਿਆ ਸੁਣਾਈ ਪੂਰਾ ਹਾਂ ਹੋਇਆ ਇਸ ਤਰ੍ਹਾਂ ਪੂਰਾ ਪੂਰਾ ਹਾਂ ਪੂਰਾ ਗੱਲ ਇਸ ਤਰ੍ਹਾਂ ਹੈ ਕਿ ਗੱਲ ਇਸ ਤਰ੍ਹਾਂ ਸੀ ਪੂਰਾ ਹੋ ਗਿਆ ਮੈਨੂੰ ਨਹੀਂ ਪਤਾ ਮਜ਼ਾ ਨਹੀਂ ਆਣਾ ਥੋੜਾ ਸੁਣਾਇਆ ਤੇ ਤੇਰੀ ਭੈਣ ਜਿਹੜੀ ਤੂੰ ਪੂਰਾ ਪੂਰਾ ਵਾਕਿਆ ਸੁਣਨਾ ਚਾਹ ਰਹੀ ਯਾਰ ਇਹ ਵਾਕਿਆ ਆ ਰਿਹਾ ਤੈਨੂੰ ਮੈਂ ਫੇਰ ਦੱਸਾਂਗਾ ਉਹ ਸਰ ਪੂਰੇ ਦੇ ਚੱਕਰ 'ਚ ਤੀਜੀ ਗਲੂਕੋਸ ਲਵਾ ਲਈ ਅਸੀਂ ਖਲੋ ਜਾ ਜੀ ਪੂਰਾ ਸੁਣਾਵਾਂਗੇ ਇੱਥੇ ਤਾਂ ਤੇ ਮਜ਼ਾ ਹੀ ਨਹੀਂ ਆਣਾ ਵਾਹ ਵਾਹ ਤਾੜੀਆਂ ਯਾਰ ਇੱਕ ਵਾਰੀ ਤਰਸੀ ਪੂਰੇ ਵਾਕਿਆ ਨੇ ਜੀ ਹਾਂ ਅੱਲਾ ਨਾ ਕਰੇ ਯਾਰ ਕਿਉਂ ਸਾਡੇ ਵੀ ਮਗਰ ਅੱਛਾ ਹੋਇਆ ਇਸ ਤਰ੍ਹਾਂ ਕਿ ਇਹ ਜਿਹੜਾ ਸੱਜਾ ਹੈ ਨਾ ਇਹ ਅੰਦਰ ਆਇਆ ਤੇ ਜਿਹੜਾ ਖੱਬਾ ਹੈ ਨਾ ਇਹ ਬਾਹਰ ਸੀ ਲੋ ਤਾੜੀਆਂ ਯਾਰ ਇਹ ਡਿਜ਼ਰਵ ਕਰਦੀਆਂ ਸਨ ਵਾਹ ਜੀ ਤਫਤੀਸ਼ ਜਿਹੜੀ ਮਰਜ਼ੀ ਕਰਾ ਐਡਜਸਟਮੈਂਟ ਠੀਕ ਕਰ ਮੈਂ ਤੁਹਾਡੀ ਮਿਹਰਬਾਨੀ ਕੇਸ ਤੋਂ ਤੁਸੀਂ ਤਾਂ ਸਾਨੂੰ ਲੰਕਾਣ ਦੇ ਰਹੇ ਨਹੀਂ ਤੇ ਕਿਹੜੀ ਐਸੀ ਗੱਲ ਹੈ ਤੂੰ ਇੱਧਰ ਹੋ ਜਾਂ ਤੂੰ ਸੱਜਾ ਹੋ ਜਾਂ ਤੂੰ ਖੱਬਾ ਹੋ ਜਾਂ ਸ਼ਬਾ ਬਾ ਲੋ ਨਹੀਂ ਮੈਂ ਪਹਿਲੀ ਵਾਰੀ ਸੁਣ ਰਿਹਾ ਵੀ ਇੱਕ ਅੰਦਰ ਸੀ ਤੇ ਇੱਕ ਬਾਹਰ ਸੀ ਵਰਨਾ ਦੋਵੇਂ ਬਾਹਰ ਹੁੰਦੇ ਓਏ
ऐसी गल तुहानू तुहानू ते पता होना चाहिए तुहाडे नाल हुंदे ने दोस्त ने तुहाडे जिथे जांदे हो नाल हुंदे ने हुण की बच्चे होणी इस गल है आ चलो जी इंज कर लेने आ कि ए उरला जेड़ा सी ना राइट ला लो राइट हां चलो सजा की गवा जो भी कह तुसी राइट के ला लो हैं देखो जी जिवें मैं जाके देखिया मेरा दोस्त बाहर सी मैं अंदर गया इन्हां दोवां कुड़ियां ने अपनी पुठ नाल पुठ लाई दोबारा दसो पूरा वाक्य कि जगह मैं नहीं बताऊंगा मच्छी खाधी है मरे तो बंदे आपस कहने इधर उधर जो फिर नहीं जे बहुत तत्ती है मैं नहीं चुप हूं तू इंज गल कर
गर्म शहरा खा ले जेल नहीं जाना गल इत मुक जाए तो माफी मंगो दोनों करो कौन माफी मंगे मंगनी माफी जटा दे यार होके औरतों को माफी मंगन और चल जा कोई माफी मूफी माफी मांगती है साड़ी स्लीपर माफी मंगो माफी मांगो सी आज तक किसी को सौ नहीं मंगे हैं माफी माफी मांग कुत्ते ही ना संदे माफी मांग बाजी सुनो मैं इतने बैठा बारी बाया मैं सीमेंट टैप बाजी अपनी अपनी मैं किसी की कोई बाजी नहीं है नहीं नहीं ये नहीं बाजी जिस गली चे रही है उसे सारी जिंदगी ना को भलवान हो सकता ना बॉडी बिल्डर क्या बात रह नहीं लेना जी ए की उनकी चंदे हो भाई साहब माफी मांगो फौरन भाई मांगे और ना को पूछो पहले कौन आवे है माफी मांगे ना मैं देंगी माफी मैं देंगी मुझे यकीन थी मुझे यकीन थी थल्ले बे पैर फाड़ असली मलका दे मुंडे असली झुकना माफी मांगा ली पर लता चुक पैसे तेन की पता वे गोडिया भार नचना कि मुश्किल है बड़े घुमान गोडिया पर नहीं होंगे अनक लग जाती बंद फड़ता रे मेरे अब्बा जी ने देख लिया माफी हो देंगे अल्लाह पै गया ना सियापा हां जी हां जी क्या बोले मेरे बेटा बेड़ा भर के खाना खराबा दो दसो भाई ए हॉस्टल दी जिंदगी इंजी है जिवें बंदा दोजख च रह रिया मैं जवानी दे विच जदों हॉस्टल च रहंदा सी कंध टप के जाना कुड़ियां दे कमरे च चोला मोला करके वापस आ जाना दसो बंदा जो बीजदा ओही वढना पैंदा अज मेरी धी दे कमरे च कोई वड़ गया बरहाल मुसीबतां ते कंजरां ते पैंदी रहंदी आ थोड़ी जी बारिश वेख के बैठे च बंदा वड़न आ लिया तू वड़िया मेरी धी दे कमरे च
ਮੈਂ ਵੜਿਆ ਸੀ ਮੈਨੂੰ ਗੱਲ ਇਸ ਤਰ੍ਹਾਂ ਜੀ ਮੇਰੇ ਬੱਚੇ ਮੇਰੇ ਪੁੱਤਰ ਇਹ ਤੇਰੇ ਕਮਰੇ ਚ ਵੜਿਆ ਨੇ ਪੱਕਾ ਹੱਥ ਤੇ ਨਹੀਂ ਪਾਇਆ ਨਹੀਂ ਇਹਨਾਂ ਨੇ ਬਸ ਲੱਗ ਗਈ ਲਾਣਾ ਤੇਨਾਂ ਦੀਆਂ ਸ਼ਕਲਾਂ ਤੇ ਛੇੜ ਛੂੜ ਕੇ ਤੇ ਨਿਕਲ ਗਏ ਮਰੋ ਕੁਛ ਕਰਦੇ ਆ ਕਿ ਕੋਈ ਨਾ ਹੁੰਦਾ ਤੁਹਾਡਾ ਸਾਰੀਓ ਤੂੰ ਤੇ ਕਹਿੰਦੀ ਏ ਧੱਜੀਆਂ ਸੁਣਾ ਕੇ ਰੱਖਦੀ ਹਾਏ ਇਸ ਧੱਜੀਆਂ ਸੁਣਾ ਲੈਨੇ ਇਹਨਾਂ ਨੂੰ ਟਰਮੀਨੇਟਰ ਬਸਾ ਕਾਜੀ ਇਸ ਕੁੜੀ ਤੋਂ ਦੂਰ ਰਹਿਣਾ ਕਿਉਂ ਬਾਜੀ ਇਹ ਤੇਰੇ ਕਾਪੇ ਖਲਵਾ ਦੇਗੀ ਬਾਜੀ ਇਹ ਮੈਨੂੰ ਜ਼ਹਿਨ ਦੀ ਖੁੱਲੀ ਲੱਗ ਰਹੀ ਹੈ ਤਾਂ ਦੂਰ ਰਹਿਣਾ ਓਏ ਮੇਰੀ ਗੱਲ ਸੁਣ ਪੈਂਚਰ ਸਾਈਕਲ ਦੇ ਨਾਲ ਨਾਲ ਦੌੜਨ ਵਾਲੇ ਆ ਤੇਰੀ ਆ ਜੁਰਤ ਤੇਰੇ ਵਰਗਾ ਮੁੰਡਾ ਹਮਾਮ ਤੇ ਇੰਜਨ ਕਰਕੇ ਮੁੜ ਜਾਂਦਾ ਕੁਛ ਵੀ ਨਹੀਂ ਕਰਾਉਂਦਾ ਦੱਸ ਮੈਨੂੰ ਸੱਚੇ ਕਹ ਮੈਂ ਤੁਹਾਨੂੰ ਕਹਿ ਰਿਹਾ ਹਾਂ ਤੁਸੀਂ ਮੇਰੇ ਸਹੁਰੇ ਮੈਂ ਤੁਹਾਨੂੰ ਕੋਈ ਗੱਲ ਕਰ ਦੇ ਕਿੱਡੀ ਪੂਰੀ ਗੱਲ ਹੈ ਕਰਨਾਂ ਦੇ ਬੈਠੇ ਲੈਣਾ ਗੱਲ ਕਰ ਚਲੋ ਸੌਰੀ ਸੌਰੀ ਅੰਕਲ ਬੁੱਲੇ ਗੁਲਜ਼ਾਰ ਓਏ ਛਾਤੀ ਬੁੱਲੇ ਗੁਲਜ਼ਾਰ ਕੀ ਮਤਲਬ ਓਏ ਬੁੱਢੀ ਮਰਿਆ ਅੰਸਾ ਹੋ ਗਿਆ ਤੇ ਮੈਂ ਕਿਹਾ ਇੰਜੀ ਸਹੀ ਬਸ ਅੱਛਾ ਤੇਰੀ ਮਿਹਰਬਾਨੀ ਅੱਬੇ ਤੋਂ ਦੂਰ ਰਹਿ ਕੀ ਅੱਬੇ ਤੋਂ ਦੂਰ ਰਹਾ ਇਹ ਦੱਸੋ ਮੇਰੀ ਮਗਨੀ ਦਾ ਕੀ ਬਣਿਆ ਨਾ ਉਹ ਜਦੋਂ ਦਾ ਤੇਰਾ ਛਾਇਆ ਹੋਇਆ ਨਾ ਟੈਲੀਵਿਜ਼ਨ ਤੇ ਹਾਂਜੀ ਆ ਤੇਰੇ ਤਾਏ ਦੇ ਪੁੱਤਰ ਨੇ ਤਾਂ ਜਵਾਬ ਦੇਤਾ ਚਾਚੇ ਦੇ ਪੁੱਤਰ ਨੇ ਜਵਾਬ ਦੇਤਾ ਮਾਮੇ ਦੇ ਪੁੱਤਰ ਨੇ ਜਵਾਬ ਦੇਤਾ ਇਹਦੇ ਨਾਲ ਵਿਆਹ ਕਰਾ ਦੋ ਕੁੱਤੇ ਨਾਲ ਪੁੱਤਰ ਵੀ ਜਵਾਬ ਨਾ ਦੇ ਦੇ ਭਰਮਾ ਲੈਂਦਾ ਰੋਲ ਦੇਖਦਾ ਪਗੈਰਤ ਤੂੰ ਮੇਰੇ ਸੋਹਣੇ ਦੇ ਭਰੇ ਕਹਿ ਰਹੇ ਬਕਵਾਸ ਕਰ ਰਿਹਾ ਪਰ ਚਲ ਉਸੇ ਦਫਾ ਹੋ ਜਾ ਮੈਂ ਤੈਨੂੰ ਕਹਿੰਦਾ ਚੱਲ ਮੇਰੀ ਧੀ ਕੋਲ ਮਾਫੀ ਮੰਗ ਓਏ ਹੈ ਮਾਫੀ ਮੰਗ ਓ ਮੈਂ ਨਹੀਂ ਮੰਗਣੀ ਮਾਫੀ ਇੱਥੇ ਪੁਲਿਸ ਆ ਨਹੀਂ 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 ਮੰਗ ਲੈਨੇ ਆ ਨਾ ਖਰਾਬਾ ਮੰਗ ਲੈਨੇ ਆ ਚੱਲ ਇੱਧਰ ਦਫਾ ਹੋ ਜਾ ਜੀ ਜੀ ਤੂੰ ਕਮਰੇ ਚ ਲੈਣ ਕੀ ਵੜਿਆ ਓਏ ਅੰਕਲ ਮੈਂ ਸਾਰੇ ਗਲਤੀ ਹੋ ਗਈ ਇੰਜ ਹੋਈਆਂ ਸੀ ਦੋਵੇਂ ਸਾਨੂੰ ਲੱਗਾ ਇਹਨਾਂ ਨੂੰ ਬੰਦੇ ਦੀ ਲੋੜ ਏ ਕਿ ਸੌਦਾ ਲਿਆਵਣ ਕੋਈ ਰੱਬ ਨੂੰ ਲੈਣ ਦੀ ਲੋੜ ਹੈ ਨਹੀਂ ਤੁਸੀਂ ਕੁਝ ਕਰ ਸਕੇ ਓਏ ਨਹੀਂ ਕੁਝ ਕਰ ਸਕੇ ਤੇਰੇ ਨਾਲ ਸਾਡੀ ਮਾਂਸ ਲੈ ਦੇ ਨਾਲ ਸਾਡੀ ਜਾਨ ਛੱਡ ਉਹਦੇ ਤੇ ਮੈਂ ਆਪਣਾ ਫੋਨ ਤੇ ਉੱਚਾ ਫੇਰ ਬਲਕੇ ਉਹ ਆਨ ਸਭ ਸਾਡੀ ਏਡੇ ਵੱਡੇ ਚੈਲੰਜ ਬਲਕੇ ਉਸ ਸਮਾਨ ਦੇ ਉੱਤੇ ਲਿਖ ਮੇਰੇ ਪਾਸ ਤੂੰ ਹੋ ਇਹੋ ਜਿਹਾ ਬੰਦਾ ਆਪਣੇ ਬੂਹੇ ਤੇ ਰੋ ਰਿਹਾ ਹੁੰਦਾ ਮੈਂ ਕੀ ਹੋਇਆ ਦਰਵਾਜ਼ਾ ਨਹੀਂ ਖੋਲ ਅੱਛਾ ਇਹਨਾਂ ਦਾ ਮੈਂ ਇਲਾਜ ਕਰ ਲੈਣਾ ਹੁਣ ਕੀ ਹੋਏਗਾ ਹੁਣ ਇੱਥੇ ਜੋ ਵੀ ਹੋਣਾ ਓ ਮੇਰੀ ਗੱਲ ਸੁਣ ਜੀ ਤੈਨੂੰ ਮੈਂ ਸਜ਼ਾ ਦੇ ਤੌਰ ਤੇ ਖੁਸ਼ਖਬਰੀ ਸੁਣਾਉਣਾ ਚਾਹ ਰਿਹਾ ਗੱਲੋ ਕੀ ਤੂੰ ਮੇਰੀ ਧੀ ਨਾਲ ਵਿਆਹ ਕਰੇਗਾ ਕੌਣ ਤੂੰ ਮੈਂ ਹਾਂ ਤੁਹਾਡੀ ਬੇਟੀ ਨਾਲ ਆਹੋ ਮੇਰੀ ਸ਼ਾਦੀ ਹਾਂ ਕੁਛ ਨੀ ਹੁੰਦਾ ਤੈਨੂੰ ਨੀ ਪਤਾ ਹਰਾਮ ਦਾ ਜਿਗਰ ਵੀ ਠੰਡਾ ਹੁੰਦਾ ਜੀ ਰਿਸ਼ਤਾ ਨੀ ਹੋ ਸਕਦਾ ਪੁਲਿਸ ਹੀ ਆਏਗੀ ਇੱਕ ਮੇਰੀ ਆਂਟੀ ਹੈ ਕੀ ਕਰਦੀ ਹੈ ਡੇਰਾ ਚਲਾਉਂਦੀ ਚੱਲ ਫਿਰ ਆਪਣੀ ਆਂਟੀ ਨੂੰ ਬੁਲਾ ਮੈਂ ਰਿਸ਼ਤਾ ਪੱਕਾ ਕਰ ਦਿਆਂਗਾ ਪੁਰਾਣੀ ਫੋਟੋ ਦੇ ਮੂੰਹ ਮਲੇ ਸਾਲ ਆ 16 ਸਾਲ ਚ ਮੈਨੂੰ ਤੂੰ ਦੱਸੇ ਨੀ ਤੇਰੀ ਆਂਟੀ ਵੀ ਹੈ ਡਾਕਟਰ ਸਾਹਿਬ ਦਾ ਕਰੋ ਜਿਵੇਂ ਮੈਂ ਗਾਇਬ ਹੁੰਦਾ ਨਾ ਹਾਂ ਛੱਡ ਦੇ ਇੱਥੇ ਵੀ ਕੰਮ ਮੈਂ ਸੰਭਾਲ ਲਾਂਗਾ ਡਨ ਹੋ ਗਿਆ ਉਹ ਕਿਵੇਂ ਭਲਾ ਉਹ ਕਿਵੇਂ ਮੈਂ ਲਿਆਵਾਂਗਾ ਅੱਛਾ ਸਾਰੀ ਤਕਨੀਕ ਦੇ ਸੇਂਜ ਹੁੰਦੀ ਹੈ ਮਤਲਬ ਯੂਨਸ ਪੂਰਾ ਸਕ੍ਰਿਪਟ ਹੈ ਸ਼ਾਮ ਨੂੰ ਤੋਂ ਚਲੋ ਮੈਨੂੰ ਦੱਸੋ ਆਂਟੀ ਆ ਰਹੀ ਹੈ ਨਾ ਆਂਟੀ ਆ ਰਹੀ ਆਂਟੀ ਆਂਟੀ 5 ਮਿੰਟ ਚ ਆ ਰਹੀ ਅੱਛਾ ਸਾਹਮਣੇ ਪਾਣਾ ਲੈ ਕੋ ਕੰਮ ਕਰਦੀ ਪਾਣੀ ਦੇ 5 ਮਿੰਟ ਤੇ ਕੁੜੀਆਂ ਕੰਮ ਕਰਦੀਆਂ ਆਪ ਤੇ ਵੇਲੀ ਹੁੰਦੀ ਹਾਂ ਚਾਚੂ ਆਂਟੀ ਆ ਜਾ ਅੰਕਲ ਆਂਟੀ ਆ ਰਹੀ ਹੈ ਦੋ ਨਾਮ ਫੜਿਆ ਹੀ ਨਾਮ ਨਾਲ ਤੇ ਨਾਲ ਆਂਟੀ ਦਾ ਮਸਾਲਾ ਵੀ ਪਾ ਲਿਓ ਚਲੋ ਬੇਟਾ ਮੈਂ ਤੁਹਾਡੀ ਖਬਰ ਅੰਦਰ ਜਾ ਕੇ ਦੇਣਾ ਚਲੋ ਬਾਤ ਹੋਰ ਹੋ ਗਈ ਹੈ ਅੰਕਲ ਮੁਝੇ ਆਪਣੀ ਬੇਟੀ ਦੇ ਰਹੇ ਗੱਲ ਇਸ ਤਰ੍ਹਾਂ
ਇਹਨੇ ਇੱਕ ਅੰਗਰੇਜ਼ ਨਾਲ ਇੰਗਲਿਸ਼ ਬੋਲੀ ਉਹਦੇ ਪੈਰ ਹੀ ਪੈ ਗਿਆ ਕਹਿੰਦਾ ਭਰਾਵਾ ਤੂੰ ਆਪਣੀ ਬੋਲ ਸਾਨੂੰ ਆਪਣੀ ਬੋਲਣ ਦੇ ਦਰਅਸਲ ਚੁੱਪ ਕਰਿਆ ਓਏ ਦਰਅਸਲ ਇਹਨੂੰ ਮਰਦੀ ਮਿਲੀ ਅਜੇ ਥਾਣਾ ਮਿਲਣਾ ਕਿਹੜੀ ਦਾਲ ਖਵਾਤੀ ਜੇ ਉਹ ਬਾਥਰੂਮ ਮੇਰਾ ਖਹਿੜਾ ਹੀ ਨੀ ਛੱਡਦਾ ਪਿਆ ਉਹ ਮੈਨੇਜਰ ਤੇਰਾ ਕੱਖ ਨਾ ਰਵੇ ਓਏ ਉਹ ਪਿੱਛੇ ਹੈ ਤੇ ਕਿ ਮੈਂ ਵੀ ਨਾ ਜਾਵਾਂ ਪ੍ਰੋਟੋਕੋਲ ਦੇਣਾ ਮੇਰਾ ਯਾਰ ਇਕੱਠੇ ਹੋ ਸਕਦੇ ਸਾਥ ਦੇਣਾ ਠੀਕ ਹੈ ਜਿਨ੍ਹਾਂ ਜਿਨ੍ਹਾਂ ਨੂੰ ਸ਼ੂਗਰ ਹੈ ਹੱਥ ਖੜਾ ਕਰ ਲਓ ਉਹ ਵੀ ਬੰਦੇ ਬਾਹਰ ਨਿਕਲਣ ਜਿਹੜੇ ਕਹਿੰਦੇ ਸਾਨੂੰ ਸਾਹ ਨਹੀਂ ਚੜ੍ਹਦਾ ਯਾਰ ਬਸ ਕਰਦੇ ਹੋ ਓਏ ਖਾਲੇ ਕੀ ਆਂਟੀ ਤੇਰੇ ਪੁੱਤਰ ਹੈ ਕੀ ਪੁਆਏ ਆਂਟੀ ਅੱਜ ਨਾ ਕੈਜੂਅਲ ਡਰੈਸਿੰਗ ਕਰਦੇ ਨੇ ਨਾ ਕਿਉਂ ਜੀ ਆ ਜਾਂਦੇ ਸਾਰੇ ਤੇ ਰੋਜ਼ ਦੇ ਆਉਣ ਵਾਲੇ ਨੇ ਕੁਦਰਤੀ ਲੱਗਾ ਹੁਣ ਮੈਂ ਰਿਸ਼ਤੇ ਦੀ ਖਾਤਰ ਨੂੰ ਆ ਗਿਆ ਜਰਗਾਨ ਕਰ ਦੋ ਪਰੇਸ਼ਾਨ ਕਰ ਲੱਗਦਾ ਨੀ ਗੁਨਾਹਗਾਰ ਔਰਤ ਉਹਦੀ ਕਬਰ ਚ ਨਿਓੜਾ ਬਣਨ ਲੱਗਿਆ ਇਧਰ ਉਹਨੂੰ ਤੇ ਨਿਓੜਾ ਕਰ ਮੈਨੂੰ ਵੀ ਗੁਨਾਹਗਾਰ ਕਰ ਦੇ ਅੰਕਲ ਨੂੰ ਬੁਲਾਓ ਨਾ ਕਿੱਥੇ ਨੇ ਐਵਰੀ ਬਾਡੀ ਐਂਡ ਡੈਡ ਬਾਡੀ ਸਾਰੇ ਵਾਰੀ ਵਾਰੀ ਛੱਡ ਦਿਓ ਅੰਕੀ ਅੰਕੀ ਓਏ ਕਿਹੜਾ ਬਾਥਰੂਮ ਬਣਾਇਆ ਮੈਂ ਜਾ ਕੇ ਬੈਠਾ ਥੱਲੋਂ ਇੱਕ ਬੰਦਾ ਸਿਗਰਟ ਭਜਾ ਗਏ ਤੇ ਤੁਹਾਨੂੰ ਮੈਂ ਪਹਿਲੇ ਕਹਿ ਦਈ ਐਸ ਟੇ ਘੁੱਟ ਕੇ ਬਹਿਣਾ ਤੇ ਕਿਸ ਲਈ ਬੁਲਾਇਆ ਜੀ ਅੰਕਲ ਜੀ ਜੀ ਪਾਪਾ ਹਾਂ ਹਾਂ ਆਂਟੀ ਆ ਗਏ ਨੇ ਆਂਟੀ ਜੀ ਅੰਕਲ ਕੂਲ ਡਾਊਨ ਹੋ ਜਾਓ ਅੰਕਲ ਕੂਲ ਡਾਊਨ
ओके प्लीज आंटी मार दे यार जिदा नाक केड़ा है आंटी एक बारी दी तकलीफ है सारी जिंदगी दा इधर जो जी आंटी की कर रहे हो तुम हां जी इधर बैठो आराम नाल तेरे रिश्ते दे चक्कर च कंजरा मेनू रगड़ देना उने सुबर सुबर हां तो गई है जी आ गया ओके स्पेशली रखो तो श्री हां जी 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 पैसे पै गए लग गया मैनू पता ये हरकत लई तेनू लैके जावांगा हुण मैं थाने
लो मुझे फास्ट फूड से एलर्जी है ना खुश्क मेवा जात तो मैं पिछड़ तू फिर तू पेड़ा ही खा तेनु मैं थाने लेके जावांगा भी मारांगा छितर ते 20 साल होएगी तेनु जे तुसी इनु थाने नहीं ले जाओगे ए मुजरम है एदा कसूर है कसूर है एदा नहीं तोडे वर्गे लोकां दा जो ना मां बाप दे जेडे अपने बच्चे नु कॉलेज ते यूनिवर्सिटी भेजन तो बाद समझदे ने कि उना दी जिम्मेदारी खत्म होगी लेकिन असल जिम्मेदारी उदो शुरू होंदी है जदो बच्चा कॉलेज या यूनिवर्सिटी जांदा है ਸਾਨੂੰ ਚਾਹੀਦਾ ਕਿ ਖਿਆਲ ਰੱਖੀਏ ਉਹਨਾਂ ਦਾ ਬੈਕਅਪ ਕਰੀਏ ਕਿ ਜਿਹੜੇ ਉਹ ਪੈਸੇ ਮੰਗ ਰਹੇ ਨੇ ਉਹਨੂੰ ਕਿੱਥੇ ਇਸਤੇਮਾਲ ਕਰ ਰਹੇ ਨੇ ਉਹਦਾ ਸਹੀ ਇਸਤੇਮਾਲ ਕਰ ਵੀ ਰਹੇ ਨੇ ਕਿ ਨਹੀਂ ਇਹੀ ਵਜ੍ਹਾ ਹੈ ਕਿ ਸਾਡਾ ਅੱਜ ਦਾ ਸਟੂਡੈਂਟ ਅੱਛਾ ਇਨਸਾਨ ਬਣਨ ਦੀ ਬਜਾਏ ਇੰਜ ਦਾ ਮੁਜਰਮ ਬਣ ਜਾਂਦਾ ਯਾਰ ਤੂੰ ਤਾਂ ਮੇਰੀਆਂ ਅੱਖਾਂ ਖੋਲ ਦਿੱਤੀਆਂ ਨੇ ਸ਼ੁਕਰ ਕਰੋ ਕਿ ਤੇਰਾ ਖੂਨਾ ਨਹੀਂ ਬੋਲਦਾ ਮੈਂ ਤੈਨੂੰ ਲੈ ਕੇ ਜਾਵਾਂਗਾ ਜੇਲ੍ਹ ਬੇਟਾ ਮਿਆ ਤੈਨੂੰ ਉੱਥੇ ਦੇਵਾਂਗਾ ਸਜ਼ਾ ਤੈਨੂੰ ਸਾਰੇ ਰਲ ਕੇ ਪੈਸੇ ਪਾ ਕੇ 70 ਲੈ ਦਿਓ ਰੋਜ਼ ਲੇਟ ਆਉਂਦਾ ਕੱਲ ਸੁਣ 20 ਸਾਲ ਤੈਨੂੰ ਜੇਲ੍ਹ ਹੋਏਗੀ ਸਰ ਮੈਨੂੰ ਕੋਈ ਹੋਰ ਸਜ਼ਾ ਦੇ ਲੋ ਮੈਂ ਜੇਲ੍ਹ 'ਚ ਨਹੀਂ ਜਾਣਾ ਬਸ ਠੀਕ ਹੈ ਫਿਰ ਸ਼ੁਕਰ ਹੈ ਤੈਨੂੰ ਚੱਦਰ ਦੀ ਜ਼ਬਾਨ ਚੂਸਣੀ ਪਏਗੀ ਉਹ ਮੈਂ ਮੰਗਾਈ ਐ ਤੋ ਤੂੰ ਮੈਨੂੰ ਫਾਂਸੀ ਦੇ ਆ ਜਾ ਆ ਲక్ష్ਮੀ ਚੌਕ ਤੋਂ ਮੰਗਾਈ ਐ ਚੱਲ ਮੇਰੇ ਬਸ ਹੋਏ ਫਿਰ ਰੁਕ ਜਾ ਪੁੱਤਰ ਓਏ ਜੀ ਅੰਕਲ ਜੋ ਵੀ ਅੰਜਾਨੇ ਤੁਸੀਂ ਕੀਤਾ ਮੈਂ ਨੂੰ ਭੁੱਲ ਗਿਆ ਜੀ ਅੰਕਲ ਫਿਰ ਮੈਂ ਤੈਨੂੰ ਆਪਣੀ ਬੱਚੀ ਜ਼ਰੂਰ ਦਿਆਂ ਇਹ ਪਾਣੀ ਅੰਕਲ ਅੰਟੀ ਇੱਥੋਂ ਜਾਣੀ ਨਹੀਂ ਚਾਹੀਦੀ ਅੰਕਲ ਤੁਹਾਡੀ ਉਮਰ ਬਹੁਤ ਜ਼ਿਆਦਾ ਹੈ ਦਿਲ ਤੋਂ ਬੱਚਾ ਹੈ ਉਹ ਤੁਹਾਡੀ ਬੇਟੀ ਦੀ ਸ਼ਾਦੀ ਹੋ ਗਈ ਹੁਣ ਬਿਲਕੁਲ ਨਹੀਂ ਲੱਗਦਾ ਨਹੀਂ ਅੰਕਲ ਪੁੱਤਰ ਤੋਂ ਬਿਲਕੁਲ ਨਹੀਂ ਪਲੀਜ਼ ਮੈਂ ਇਹੋ ਜਿਹਾ ਨਹੀਂ ਤੇਰੀ ਗੋਲੀਆਂ ਲੈ ਕੇ ਖੇਲ ਹਾਂਜੀ ਅੰਕਲ ਐਂਡ ਵੀ ਪ੍ਰੋਬਲਮ ਹੁੰਦਾ ਹੈ ਉਹ ਵੀ ਹੋਣਾ ਅੰਕਲ ਨਾ ਸਾਹ ਪਰੇ ਪਰੇ ਕਰ ਲਓ ਚਲੋ ਕੋਈ ਨਹੀਂ ਮੈਂ ਮੁੰਡਾ ਪੁਰਾਣੀ ਹਵੇਲੀ ਦਾ ਪਰਨਾਲਾ ਲੱਗ ਰਿਹਾ ਪੁੱਤਰ ਮੈਂ ਵੈਸੇ ਮਜ਼ਾਕ ਕਰ ਰਿਹਾ ਸੀ ਅੱਛਾ ਜੀ ਉਹ ਤੇਰੇ ਹੱਥ ਪੈਰ ਬੜੇ ਚਿੱਟੇ ਤੂੰ ਤਵਾਇਸ਼ ਦਾ ਬੇਟਾ ਅੱਛਾ ਗੱਲ ਇਸ ਤਰ੍ਹਾਂ ਪੁੱਤਰ ਓਏ ਹਾਂਜੀ ਕਾਡੇ ਇਲਾਕੇ ਦੀ ਪੁਲਿਸ 200 ਖੱਤੀਆਂ ਤੇ ਡਾਲਰ ਚਲਾ ਗਿਆ 116 ਰੁਪਏ ਦਾ ਕਿਲੋ ਆਟਾ ਹੋ ਗਿਆ ਇੱਕ ਪਰ ਕਿਲੋ ਜਾ ਅਗਰ ਕੋਈ ਪੁਰਾਣਾ ਸੂਟ ਹੋ ਜਾਵੇ ਉਹਦੇ ਇਹਦੇ ਲਈ ਮੰਗ ਰਹੇ ਆ ਨਾ ਇਹਦੇ ਲਈ ਸੂਟ ਤੇ ਹੈ ਨਹੀਂ ਕੋਈ ਚੌੜ ਪਏ ਨਹੀਂ ਗੁੱਸੇ ਚੌੜ ਇਤਰਾ ਸਾਡੀ ਪੁਲਿਸ ਤੇ ਵੇਖੋ ਹਾਂ ਅੱਲਾ ਇਹੋ ਜਿਹੇ ਪੁਲਿਸ ਵਾਲੇ ਦੋ ਪੈਲੀਆਂ ਵੇਖ ਕੇ ਭਰਤੀ ਹੁੰਦੇ ਨੇ ਪਹਿਲੇ ਪੁਲਿਸ ਮੁਕਾਬਲੇ 'ਚ ਗੋਲੀ ਵੱਜ ਦਾਨਿਸ਼ਾਲਾ ਡਰਾਮਾ ਇਹਨੂੰ ਬਹੁਤ ਪਸੰਦ ਸੀ ਅੱਛਾ ਆਪਣੀ ਬੀਵੀ ਨੂੰ ਕਹਿੰਦਾ ਕੁੱਤਾ ਰੱਖ ਲਈ ਉਹ ਕਹਿੰਦੀ ਨਹੀਂ ਮੇਰੇ ਪਾਸ ਤੂੰ ਬੰਦਾ ਨਹੀਂ ਕਹਿੰਦਾ ਠੀਕ ਹੈ ਬੰਦਾ ਨਹੀਂ ਕਹਿੰਦਾ ਤੇਰਾ ਪਿਓ ਕੀ ਕਰਦਾ ਤੇ ਟਾਈਮ ਦੇ ਕੇ ਕਹਿੰਦਾ ਕਰਦਾ ਹੁਣ ਖਬਰਦਾਰ ਅਗਰ ਬ੍ਰੈਡ ਪੀਟ ਕੇ ਉੱਤੇ ਲਈ ਕੋਈ ਬਾਤ ਕੀ ਇਹਨੂੰ ਜਨਾਜ਼ੇ ਤੋਂ ਮਾਰ ਦੇ ਹੋ ਗਿਆ ਇਹਨੂੰ ਜਨਾਜ਼ੇ ਤੋਂ ਹਾਰ ਪੈਂਦੇ ਨੇ ਸਾਰੇ ਜਨਾਜ਼ੇ ਤੋਂ ਮਾਰ ਦੇ ਹਾਂ ਜਨਾਜ਼ਾ ਜਾਣ ਦੇ ਨਾਲ ਲੰਮ ਗਿਆ ਕਹਿੰਦਾ ਮੈਨੂੰ ਅਗਲੇ ਚੌਂਕ ਤੇ ਲਾ ਦੇ ਇਹ ਵੀ ਇੱਕ ਜਨਾਜ਼ੇ ਨਾਲ ਗਿਆ ਮੁਰਦੇ ਨੂੰ ਰੱਖ ਕੇ ਵਜੂ ਕਰਨ ਲੈ ਤੇ ਉੱਥੇ ਕੰਨ 'ਚ ਬਹਿ ਰਿਹਾ ਸਾਡੇ ਵੀ ਮੌਕਾ ਹੀ ਦੌੜ ਗਿਆ ਬਜ਼ੁਰਗ ਇਹਨੇ ਹਲਿੰਦੀ ਰੇੜੀ ਲਾਈ ਮੈਂ ਕਿਹਾ ਕੀ ਬਚਿਆ ਕਹਿੰਦਾ ਸ਼ੁਕਰ ਅੱਲਾ ਦਾ ਸਾਰਾ ਸੌਦਾ ਬਚ ਗਿਆ ਏਸ਼ੀਆ ਕੱਪ ਨਹੀਂ ਲੰਘਿਆ ਪਿੱਛੇ ਆਹੋ ਇਹ ਭਾਈ ਜੀ ਨਾਲ ਬੈਠਾ ਇੱਕ ਆਹੋ ਤੇ ਦੋਵੇਂ ਮਨਾਵਾ ਉੱਥੇ ਹੋਏਗੀ ਤਰੱਕੀ ਮਨਾਵਾ ਅੰਨੇ ਬੰਦੇ ਤੋਂ ਬਾਹਰ ਖਾਦੀ ਹੈ ਉਹ ਕੀ ਨੇ ਉਹਨੂੰ ਕਹਿੰਦਾ ਕੋਈ ਮਕਾਨ ਨਾ ਤਾਂ ਚੋੜੇ ਤੇ ਦੱਸੇ ਇੱਟਾਂ ਵਾਲੇ ਪੱਠੇ ਤੋਂ ਮਾਰ ਖਾਦੀ ਉਹ ਕਿਸ ਤਰ੍ਹਾਂ ਕਹਿੰਦਾ 200 ਰੁਪਏ ਦੀਆਂ ਲੜਾਈ ਵਾਲੀਆਂ ਇੱਟਾਂ ਦੇ ਦੋ ਅੱਛਾ ਇਹੋ ਜਿਹੇ ਮੁੰਡੇ ਦੀ ਸਿਰੋਂ ਬੈਠਣ ਚੋਂ ਆਵਾਜ਼ ਆ ਗਈ ਹੌਲੀ ਭਾਜੀ ਹੌਲੀ ਐ ਸਾਲਾ ਆਪਣੇ ਅੱਬੇ ਦੀ ਕਬਰ ਤੇ ਪਾਣੀ ਲਾ ਰਿਹਾ ਮੈਂ ਕਿਹਾ ਨਾਲ ਦੀ ਤੇ ਵੀ ਲਾ ਦੇਣਾ ਸਾਫਣ ਲਾ ਰਿਹਾ ਚੋਰੀ ਕਰਨ ਗਿਆ ਤੇ ਫੜਿਆ ਗਿਆ ਅੱਛਾ ਜੁੱਤੀ ਪੀਪਣੀ ਵਾਲੀ ਪਾ ਗਿਆ ਜੀ ਇਹ ਵੀ ਚੋਰੀ ਕਰਨ ਗਿਆ ਘਰ ਵਾਲੇ ਜਾਗ ਪੈ ਤੇ ਰੋਣ ਲੱਗ ਪਏ ਅੱਛਾ ਕਹਿੰਦਾ ਮੈਂ ਸਰਪ੍ਰਾਈਜ਼ ਦੇਣਾ ਸੀ ਆ ਇਹੋ ਜਿਹਾ ਬੰਦਾ ਹੋਟਲ ਤੋਂ ਝੂਠਾ ਨਾਸ਼ਤਾ ਕਰਨ ਤੋਂ ਬਾਅਦ ਕਹਿੰਦਾ ਭਾਈ ਤੁਹਾਡੇ ਚੰਨੇ ਚੋਂ ਜ਼ਾਇਕਾ ਨਹੀਂ ਰਿਹਾ ਲੰਗਰ ਵਾਲੀ ਲੈਣ ਚੋਂ ਮਾਰ ਪਈ ਉਹ ਕਿਸ ਤਰ੍ਹਾਂ ਲੰਗਰ ਵਾਲੀ ਲੈਣ ਚ ਲੱਗਾ ਜਦੋਂ ਇਹਦੀ ਵਾਰੀ ਆਈ ਤੇ ਚੌੜ ਮੁੱਗੇ ਭਾਈ ਦਾ ਗਿਰੇਬਾਨ ਫੜ ਕੇ ਕਹਿੰਦਾ ਓਏ ਬੰਦੇ ਗਿਣ ਕੇ ਮੰਨਤ ਮੰਗਿਆ ਕਰੋ ਆ ਵੀ ਲੋਕਡਾਊਨ ਦੇ ਵਿੱਚ ਚਲਾ ਗਿਆ ਦਰਬਾਰ ਤੇ ਉਹਨਾਂ ਨੇ ਕਿਹਾ ਲੋਕਡਾਊਨ ਦੀ ਵਜ੍ਹਾ ਨਾਲ ਦਰਬਾਰ ਬੰਦ ਹੈ ਕਹਿੰਦਾ ਮੇਰੀ ਬਾਬੇ ਨਾਲ ਗੱਲ ਕਰਾ ਦਿਓ ਚੌਂਜ ਕੁੱਤੀ ਦਾ ਕੁੱਤਾ ਸ਼ੁਗਲ ਕਰਨ ਦੇ ਜਾ ਕੇ ਡਾਂਗਾ ਮਾਰਨ ਦੇ ਮੈਂ ਕਿਹਾ ਇਹਨੂੰ ਕੋ ਮਾਰਨਾ ਪਿਆ ਕਹਿੰਦਾ ਮੇਰੇ ਮਾਂ ਪਿਓ ਦੀਆਂ ਨਕਲਾਂ ਲਾਉਂਦੇ ਅੱਛਾ ਪਿੱਛੇ ਕੋਈ ਹੈ ਵੀ ਹੈ ਕਿ ਸਾਡਾ ਚੇਲਾ ਹੋ ਰਿਹਾ ਆਹੋ ਚਾਹ ਇੱਕ ਵਾਰੀ ਆਉਂਦੀ ਸਭ ਪੀ ਰਹੇ ਹੋਣੀ ਚਾਚੂ ਮੈਂ ਆਪਕੋ ਇੱਕ ਟ੍ਰੈਜਡੀ ਸੀਨ ਦਿਖਾਉਂਗਾ ਚਾਚੂ ਮੈਂ ਆਪਕੋ ਇੱਕ ਟ੍ਰੈਜਡੀ ਸੀਨ ਦਿਖਾਉਂਗਾ ਦਿਖਾਓ ਅਗਰ ਮੈਂ ਆਪਕੇ ਮੂੰਹ ਮੇਂ ਮੂੰਹ ਡਾਲ ਕੇ ਆਪਕੋ ਸਜ਼ਾਏ ਮੌਤ ਦੇ ਦੂੰ ਮੈਂ ਆਪ
ਤੇਰੇ ਮੂੰਹ ਦੇ ਉੱਤੇ ਛਾਪਰ ਚੜਾ ਕੇ ਤੇਰੀ ਅਸਲੀ ਗੁੱਡੀ ਚੁਮੀ ਲੈਂਦੀ ਸਾਲਿਆਂ ਤੋਂ ਮੈਨੂੰ ਕਹੀ ਜਾਣ ਦੇ ਤੋ ਉਸੇ ਪਤਾ ਹੈ ਕਿ ਮੇਰੇ ਹਸਬੰਡ ਕਿ ਸਕਿਨ ਸੈਂਸਿਟਿਵ ਹੈ ਅੱਛਾ ਇਹਦਾ ਗਵਾਂਢੀ ਵੀ ਕੋਈ ਕਰਾਚੀੋਂ ਨਹੀਂ ਆਇਆ ਫਿਰ ਉਰਦੂ ਬੋਲੀ ਜਾ ਰਿਹਾ ਗਵਾਂਢੀ ਕੀ ਹੋ ਜਾ ਉਰਦੂ ਬੋਲਣ ਵਾਲੇ ਨੂੰ ਵਿੱਚ ਨਿੱਚ ਵੀ ਆ ਜਾਂਦੀ ਤੇਰਾ ਦਰਅਸਲ ਮੈਂ ਇਸਲਾ ਸੌਰੀ ਇਹਨਾਂ ਪਿਓ ਸਾਈਕਲ ਤੇ ਡਿੱਗਾ ਇਹਦੀ ਅੰਮੀ ਚੁੱਕ ਕੇ ਲੈ ਗਈ ਇਹ ਪਹਿਲੇ ਟੈਨਸ਼ਨ ਤੇ ਮੰਗਦਾ ਸੰਦੀ ਗਾਲ ਕੱਢ ਵੱਡੀ ਆਏ ਹਾਂ ਠੀਕ ਹੈ ਨਾ ਇਹ ਪਹਿਲੇ ਟੈਨਸ਼ਨ ਤੇ ਮੰਗਦਾ ਸੀ ਇਹ ਪਹਿਲਾਂ ਦੰਦਾ ਸੀ ਇਹ ਕੁਰਸੀ ਤੇ ਬੈਠਾ ਇਹ ਮੇਰੀ ਝੋਲੀ 'ਚ ਬੈ ਗਿਆ ਇਹਨੂੰ ਫੋਨ ਆਇਆ ਇਹਦੀ ਬਾਜੀ ਦਾ ਇਹਨੇ ਆਪਣੀ ਬੁੱਢੀ ਦੀ ਸਲਵਾਰ 'ਚ ਬਰਫ਼ ਪਾਤੀ ਮੈਂ ਕਿਹਾ ਖੈਰ ਇਹ ਕਹਿੰਦਾ ਠੰਡੀ ਨਹੀਂ ਹੁੰਦੀ ਇਹ ਆਪਣੀ ਬੁੱਢੀ ਦੀ ਸਲਵਾਰ ਪਾ ਕੇ ਈਦ ਬੜੇ ਆਇਆ ਮੈਂ ਕਿਹਾ ਇਹ ਕਿੰਨਾ ਉਹਦੀ ਵੀ ਹੋ ਗਈ ਮੇਰੀ ਵੀ ਹੋ ਗਈ ਤੁਸੀਂ ਸਾਰੇ ਕਰਾਚੀ ਗਏ ਹੋਗੇ ਤੁਸੀਂ ਨਹੀਂ ਗਏ ਹੋ ਕਰਾਚੀ ਵਿੱਚ ਸਮੁੰਦਰ ਹੈ ਸਮੁੰਦਰ ਵਿੱਚ ਜਬਲਾ ਨੇ ਐਸੀ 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 करते हुए चट्टान के साथ टकराती है हाँ। और वापस आती है, आती है। बीच में ऐसा चित्र भी तैर रहा है अच्छा ये हो जी चीज़ा कार दे वेच रखी हैं डैशबोर्ड पे जिथे ब्रेक लग दी है एनु तेरी लाश को होने हैं एनु बाबा सीर होई अच्छा ते अपनी मशरूम को खून वाले खत लिख रहे और फोन भी बना के ला रहे अच्छा यहो जा खुसरे नु पठान कह रहे हुंदा तुम मेरी तरह सही थी फिरो तो चार भाई चार अच्छा चार ने पेट्रोल पंप पाया तो चले ही नहीं क्यों सूची मंजिल ते पा लिया इहदे साला 20 रुपए दा पेट्रोल पवा रहे अच्छा कहंदा थोड़ा जिहा होर पा उहने कहा 20 विच होर पा तेरा मैं पंप च सही पवा दे